एजेंट सी उन्हें मैनू वर्क परमिट दे लई मेरे को 8 लाख रुपए लैके दे उस तो बाद ना दे बाहर भेजिया ते ना ही पैसे मोड़े। अठारह लाख रुपया भाजी मेरा वा, 7-8 लाख रुपया वह भाजी आखते उन्हों का वा, बाकी इन्ना भाजी होना दे 5 लाख रुपया इन्ना भाजी होना वा, वह वीर का भी आ, एक इन्ना वीर के भी आ, बाकी होर भी इतने बड़े जने हो गए गए हैं जिन्हें कोई दसदा मेरा 44 लाख आ, कोई आंदा मेरा 60 लाख आ, कोई आंदा मेरा 25 लाख आ, यानी कि जिन्हें सानू इतने सवेर मिले जो अं बैठे कोई मेरे हिसाब से 5-6 करोड़ रुपया। खबर है अमृतसर तो, जिथों के रहन वाले ट्रैवल एजेंट उत्ते कुछ नौजवानों वालों ठगी मारन के आरोप लगाए गए ने। नौजवानों ने दसिया कि सरबजीत सिंह नाम के ट्रैवल एजेंट वालों कुछ नौजवानों नाल करोड़ों रुपए की ठगी मारी है ते हुण उह आप फरार हो गया। दस दिए कि पीड़ित नौजवानों वालों ट्रैवल एजेंट के घर के बाहर तंबू लगा के पक्का धरना लगा दिता गया। नौजवानों का कहना है कि वह पंजाब के वख-वख हिस्सों तो आए हैं तो वह इस ट्रैवल एजेंट की ठगी का शिकार हुए हैं। उन्होंने कहा कि ना तो ट्रैवल एजेंट ने उन्होंने वीज़ा लगा के दिता है तो ना ही उन्होंने पैसे वापस किए हैं, जिस तो बाद मजबूरन उन्होंने वालों हूँ उक्त ट्रैवल एजेंट के घर के बाहर धरना लगाना पिया। बिक्रमजीत सिंह तरन तारण रोड अमृतसर का, एक ठग सरबजीत सिंह एजेंट सी उन्हें मैनू वर्क परमिट दे लई मेरे को 8 लाख रुपए लैके दे उस तो बाद ना तो बाहर भेजा तो ना ही पैसे मोड़े, तो उस तो बाद एक गड्डी जो कहता सी कि मेरी आ ते लै जा मैं पैसे जो दवांगा लै जूंगा, वह भी चोरी दी निकल आई ते उस तो बाद कुछ भी नहीं जी, हुण चैक है गए वो पै जी तो कभी घर दे कहिंदा मेरे माँ प्यो देणगे, माँ प्यो को आए माँ प्यो कहिंदे असीं बेदखल कीता ते हुण तां करके मजबूरन सानूं इत्थे बहना पिया जी। किन्ने क लोक ने जिन्ना जिहड़े ठगी दे शिकार होए ने आ 5-6 वीर ते मेरे नाल ही आ जिन्हां दे पैसे वख-वख मैनूं इत्थे आया पता लगा जी, ते बाकी इस तों इलावा होर काफ़ी आ दस दे पिंड वाले भी काफ़ी बहुत ज़्यादा वा करोड़ां च ही होगा। खुदकुशी करांगे जे ना साडे पैसे मुणगे जी, इत्थे ही अहीं बवांगे जिन्ना चिर तक साडे पैसे नहीं दिंदा जी। हां जी मेहरबानी। पुलिस दा इही इंक्वायरी चल रही है जी, बस होर कुछ भी नहीं, पुलिस ने कहा जी फरार है जी लभ रहे हैं यो कही जाते जी, जो जाइए असं यही उन्होंने राह रोकया जी, बाकी वेखो वह कही जाते बेदखल बेदखल है जी, वह आखी जाना मेरे माँ प्यो घर बैठे हो तुम भावें जिदा मर्जी देने ये करे वह करे जी, आप फरार है जी हूँ समझ नहीं लगती कुछ भी ना जी ना, कभी कभी आ मैसेज मूसेज माड़ा मोटा कर दूगा झूठे लारे लूरे लादा और गलबात कोई नहीं कभी हुई जी सा। ਹਰਪ੍ਰੀਤ ਸਿੰਘ ਸਾਬੀ ਜੀ ਕਿੱਥੇ ਦੇ ਰਹਿਣ ਵਾਲੇ ਤੁਸੀਂ? ਨੂਰਪੁਰ ਦਾ ਰਹਿਣ ਵਾਲਾ। ਤੁਹਾਡੇ ਕਿੰਨੇ ਕੁ ਪੈਸੇ ਆ ਜਿਹੜੇ ਤੁਸੀਂ ਇਹਦੇ ਕੋਲ ਲੈਣੇ ਆ ਔਰ ਕੀ ਨਾਮ ਹੈ? ਭਾਜੀ ਮੇਰਾ 18 ਲੱਖ ਰੁਪਈਆ ਜੀ। ਕਿੱਥੇ ਦਾ ਵੀਜ਼ਾ ਲਾਉਣ ਦੀ ਗੱਲ ਕੀਤੀ ਗਈ ਸੀ? ਭਾਜੀ ਇਹਨਾਂ ਕੈਨੇਡਾ ਦਾ ਕਿਹਾ ਸੀ। ਹਾਂਜੀ ਕੈਨੇਡਾ ਦਾ ਕਿਹਾ ਸੀ ਤੇ ਬਾਅਦ ਚ ਮੁੜ ਕੇ ਜਦੋਂ ਇਹਨੇ ਨਕਲੀ ਵੀਜ਼ੇ ਦਿੱਤੇ ਸਾਰਾ ਕੁਝ ਐਰਾ ਵਗੈਰਾ ਦਿੱਤਾ ਵਾ ਤੇ ਬਾਅਦ ਚ ਇਹਨੇ ਸਾਨੂੰ ਗੱਡੀਆਂ ਗਹਿਣੇ ਪਾਤੀਆਂ, ਉਹ ਵੀ ਗੱਡੀਆਂ ਸਾਨੂੰ ਪਤਾ ਲੱਗਾ ਵੀ ਰੈਂਟ 'ਤੇ ਲਿਆਂਦੀਆਂ, ਉਹਨਾਂ ਦੇ ਜੀਪੀਐਸ ਲੱਗੇ ਅਗਲੇ ਆਣ ਕੇ ਆਪਣੀਆਂ ਗੱਡੀਆਂ ਲੈ ਗਏ, ਅਸੀਂ ਕਿਉਂਕਿ ਪਰਚੇ ਤੋਂ ਡਰਦੇ ਹਾਂ ਵੀ ਕੋਈ ਸਾਡੇ 'ਤੇ ਕੋਈ ਉਲਟ ਕਾਰਵਾਈ ਨਾ ਹੋਵੇ, ਅਸੀਂ ਆਪ ਛੱਡ ਗਏ ਉੱਥੇ ਜਾ ਗੱਡੀਆਂ ਉਹਨਾਂ ਦੀਆਂ, ਜਦੋਂ ਸਾਨੂੰ ਪਤਾ ਲੱਗਾ ਜੋ ਉਹਨਾਂ ਆਣ ਕੇ ਪਹਿਲੀ ਗੱਡੀ ਸਾਡੀ ਚੁੱਕੀ ਹੈ। ਕਾਫੀ ਨੌਜਵਾਨ ਨੇ ਇੱਥੇ ਜੇ ਤੁਹਾਡੇ ਨਾਲ ਬੈਠੇ ਨੇ, ਇਹਨਾਂ ਦੇ ਵੀ ਪੈਸੇ ਨੇ? ਹਾਂਜੀ ਹਾਂਜੀ ਬਿਲਕੁਲ, ਆ 3-4 ਵੀਰ ਤੇ ਹੋਰ ਵੀ ਨਾਲ ਨੇ, ਉਹ ਵੀ ਸਾਨੂੰ ਇੱਥੇ ਆਇਆ ਪਤਾ ਲੱਗਾ ਸਾਰਿਆਂ ਨੂੰ। ਤੇ ਹੁਣ ਟੋਟਲ ਅਮਾਊਂਟ ਕਿੰਨੀ ਕਿ ਹੈ ਜਿਹੜੀ ਇਹਨਾਂ ਕੋਲ ਲੈਣ ਵਾਲੀ ਹੈ ਜਿਹੜੀ ਇਹ ਤੋਂ? 18 ਲੱਖ ਰੁਪਈਆ ਭਾਜੀ ਮੇਰਾ ਵਾ, 7-8 ਲੱਖ ਰੁਪਈਆ ਉਹ ਭਾਜੀ ਆਖਦੇ ਉਹਨਾਂ ਦਾ ਵਾ, ਬਾਕੀ ਇਹਨਾਂ ਭਾਜੀ ਹੋਣਾ ਦੇ ਆ 5 ਲੱਖ ਰੁਪਈਆ ਇਹਨਾਂ ਭਾਜੀ ਹੋਣਾ ਦਾ ਵਾ, ਉਹਦਾ ਵੀਰ ਦਾ ਵੀ ਆ, ਇੱਕ ਇਹਨਾਂ ਵੀਰਾਂ ਦੇ ਵੀ ਆ, ਬਾਕੀ ਹੋਰ ਵੀ ਇੱਥੇ ਬੜੇ ਜਾਣੇ ਹੋ ਕੇ ਗਏ ਨੇ ਜਿਨ੍ਹਾਂ ਦੇ ਕੋਈ ਦੱਸਦਾ ਮੇਰਾ 44 ਲੱਖ ਆ, ਕੋਈ ਆਂਦਾ ਮੇਰਾ 60 ਲੱਖ ਆ, ਕੋਈ ਆਂਦਾ ਮੇਰਾ 25 ਲੱਖ ਆ, ਯਾਨੀ ਕਿ ਜਿੰਨੇ ਕੁ ਸਾਨੂੰ ਇੱਥੇ ਸਵੇਰ ਦੇ ਮਿਲੇ ਜਦੋਂ ਦੇ ਅਸੀਂ ਬੈਠੇ ਹਾਂ ਕੋਈ ਮੇਰੇ ਹਿਸਾਬ ਨਾਲ 5-6 ਕਰੋੜ ਰੁਪਈਆ ਆਉਣਾ। ਤੇ ਹੁਣ ਤੁਸੀਂ ਲਗਾਤਾਰ ਇੱਥੇ ਬੈਠੋਗੇ? ਇੰਨਾ ਮੱਛਰ ਆ, ਇੰਨਾ ਬੈਠਾਂਗੇ ਭਾਜੀ, ਬੈਠਾਂਗੇ, ਸਾਨੂੰ ਘਰ ਦੇ ਘਰ ਨਹੀਂ ਵੜਨ ਦੇ, ਉਹ ਆਂਦੇ ਵੀ ਪੈਸੇ ਲਿਖਿਆ ਉਹ ਜਿੱਥੇ ਤੁਸੀਂ ਦਿੱਤੇ ਸੀ। ਤੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ? ਪੁਲਿਸ ਨੂੰ ਕੰਪਲੇਂਟ ਕੀਤੀ ਆ, ਪੁਲਿਸ ਕਾਰਵਾਈ ਕਰ ਰਹੀ ਆ ਤੇ ਬਾਕੀ ਇਹ ਕੀ ਭਗੌੜਾ ਵਾ। ਹਾਂਜੀ ਇੱਥੇ ਪਰਚੇ ਪੁਰਚੇ ਬਹੁਤ ਨੇ, ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਸਰਪੰਚ ਸਾਹਿਬ ਸਾਨੂੰ ਕਹਿੰਦੇ ਵੀ ਚਲੋ ਵੀ ਧਰਨਾ ਨਾ ਲਓ, ਆਪਣਾ ਪ੍ਰੋਟੈਸਟ ਨਾ ਕਰੋ, ਨਹੀਂ ਚੰਗੀ ਲੱਗੀ ਤਾਂ ਪਿੰਡ ਦਾ ਮਾਮਲਾ ਵਾ, ਉਹ ਹੁਣ ਗਏ ਨੇ ਗੱਲ ਕਰਨ ਦੇ ਨੇ ਅੰਦਰ, ਸੋਮਵਾਰ ਦਾ ਟਾਈਮ ਮੰਗਦੇ ਨੇ, ਅਸੀਂ ਕਿਹਾ ਵੀ ਨਹੀਂ ਅਸੀਂ ਸੋਮਵਾਰ ਤੱਕ ਨਹੀਂ ਵੀ ਟਾਈਮ ਦੇ ਸਕਦੇ, ਸਾਨੂੰ ਕੋਈ ਨਾ ਕੋਈ ਹੱਲ ਦੱਸੋ, ਜਾਂ ਸਰਪੰਚ ਸਾਹਿਬ ਨੂੰ ਅਸੀਂ ਕਿਹਾ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਚੁੱਕੋ, ਅਸੀਂ ਹੁਣੇ ਚੱਲ ਜਾਂਦੇ ਹਾਂ, ਠੀਕ ਹੈ ਨਾ। ਉਹਨਾਂ ਦੇ ਨਾਲ ਗੱਲ ਹੋ ਰਹੀ ਹੈ ਫੋਨ 'ਤੇ ਉਹਦੀ ਅੰਦਰ, ਇਹਦਾ ਮਾਂ ਪਿਓ ਕਹਿੰਦਾ ਅਸੀਂ ਬੇਦਖਲ ਕੀਤਾ, ਕੋਈ ਬੇਦਖਲ ਨਹੀਂ ਹੈ ਭਾਜੀ, ਇਹ ਸਿਰਫ ਇੱਕ ਨਾ ਫਾਰਮੈਲਿਟੀਆਂ ਇਹਨਾਂ ਕੀਤੀਆਂ ਬੇਦਖਲੀ ਦੀਆਂ, ਹੋਰ ਕੁਛ ਨਹੀਂ ਜੀ ਭਾਜੀ।
ਇੱਥੇ ਹੀ ਆਉਂਦਾ ਵਾ, ਇੱਥੇ ਹੀ ਸਾਰਾ ਕੁਛ ਰਹਿੰਦਾ ਵਾ ਉਹ, ਤੇ ਉਹਦੇ ਸਹੁਰੇ ਸਹੁਰੇ ਮਿਲਦੇ ਨੇ ਸਭ, ਸਾਰੇ ਮਿਲਦੇ, ਤਾਂ ਸਾਂਢੂ ਵੀ ਉਹਦਾ ਵੀ ਰੋਲ ਮੇਨ ਵਿੱਚ। ਹਾਂਜੀ, ਤੇ ਹੁਣ ਵੀ ਉਹਦੀ ਫੋਨ ਤੇ ਅੰਦਰ ਗੱਲ ਹੋ ਰਹੀ, ਉਹਦੀ ਮਾਂ ਅਸੀਂ ਗਏ ਹਾਂ ਵੀ ਅਸੀਂ ਤੇ ਬੇਦਖਲ ਕੀਤਾ ਜਾਂ ਕੁਛ ਆ, ਤੇ ਫਿਰ ਗੱਲ ਕਿੱਦਾਂ ਕਰਨ ਦੀ ਉਹਦੇ ਨਾਲ ਫੋਨ ਤੇ? ਦੱਸੋ ਟੋਟਲ, ਫਿਰ ਉਹ ਜ਼ਿੰਮੇਵਾਰੀ ਕਿੱਦਾਂ ਚੁੱਕਣ ਦਿਆ ਹੁਣ ਸਰਪੰਚ, ਕਿੱਦਾਂ ਆਣ ਕੇ ਗੱਲ ਕਰਨ ਦਿਆ? ਟੋਟਲ 7 ਕਰੋੜ ਰੁਪਏ ਤੁਹਾਡੇ ਖਿਲਾਫ। ਹਾਂ ਹੋਣਾ ਹੀ ਆ, ਜਿੰਨੇ ਕੁ ਆਣ ਕੇ ਵਿਚਾਰੇ ਦੁਖੀ, ਹੋਰ ਵੀ ਸਾਡੇ ਤੋਂ ਤੇ ਤਾਂ ਤਾਂ ਨੇ, ਪਰ ਇਹ ਹੈ ਕਿ ਚਲੋ ਸਾਡੇ ਵਾਸਤੇ ਇਹ ਬੜਾ ਕੁਛ। ਕੀ ਨਾਮ ਜੀ ਆਪਣਾ? ਆਪਣਾ ਹਰਜੀਤ ਸਿੰਘ ਜੀ। ਹਰਜੀਤ ਸਿੰਘ ਜੀ, ਅੱਜ ਤੁਸੀਂ ਗੱਲਬਾਤ ਕਰਕੇ ਆਏ ਹੋ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ? ਗੱਲ ਇਹ ਵੀਰੇ ਵੀ ਮੇਰਾ ਵੀਰ ਆਏ ਆ ਇੱਥੇ, ਮੈਂ ਪਹੁੰਚਿਆ ਜੋ ਆਣ ਕੇ ਵੇਖਿਆ ਵੀ ਆਪਣਾ ਟੈਂਟ ਲਾਉਣ ਦੇ ਜੋ ਵੀ ਦੁਖੀ ਆ, ਠੀਕ ਹੈ ਨਾ ਗੱਲ, ਤੇ ਮੈਂ ਘਰ ਵੀ ਗਿਆ ਉਹਨਾਂ ਦੇ, ਉਹਨਾਂ ਨੇ ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਵੀ ਜੋ ਬਣਦਾ ਇਹਨਾਂ ਦਾ ਸਾਨੂੰ ਟਾਈਮ ਦਿੱਤਾ ਜਾਵੇ, ਇੱਕ ਮੌਕਾ ਨਾ ਲਿਆ ਮੇਰੇ ਕੋਲ ਸੋਮਵਾਰ ਤੱਕ ਵੀ ਅਸੀਂ ਵੇਖ ਕੇ ਨਾਲ ਨਿਬੇੜਾਂਗੇ, ਜੇ ਨਹੀਂ ਨਿਬੜਦਾ ਤਾਂ ਵੇਖੋ ਅਗਲਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਅਤੇ ਦੁੱਖ ਇਹਨਾਂ ਦਾ ਵੀ ਮੈਂ ਸੁਣਦਾ, ਦੁੱਖ ਜੇ ਮੈਂ ਉੱਧਰ ਜਾਣਾ, ਉੱਧਰ ਬੀਬੀਆਂ ਰੋਂਦੀਆਂ, ਅਸੀਂ ਵੀ ਬੜੇ ਦੁਖੀ ਹਾਂ, ਅਤੇ ਇਹ ਅੰਦਰ ਸਾਡੇ ਬੀਬੀਆਂ ਬੜੀ ਦੁਖੀ ਆ, ਦੁਖੀ ਦੋਵੇਂ ਘਰ ਹੀ ਆ। ਅਤੇ ਜਿਸ ਬੰਦੇ ਨੇ ਕੰਮ ਕੀਤਾ ਉਹਦੇ ਬਦਲ ਮੱਥੇ ਲੱਗੇ, ਆਪਣੇ ਗੱਲ ਦੱਸੇ ਸਾਨੂੰ, ਬਾਤ ਦੱਸੇ ਵੀ ਆਹ ਗੱਲਬਾਤ ਆ, ਹੁਣ ਸੋਮਵਾਰ ਦਾ ਮੈਂ ਟਾਈਮ ਲਿਆ ਆ, ਸੋਮਵਾਰ ਵੇਖ ਕੇ ਇਹਨਾਂ ਦੀ ਗੱਲਬਾਤ ਕਰਾਂਗੇ, ਜੋ ਵੀ ਜਿੱਦਾਂ ਵੀ ਨਿਬੜੂਗਾ ਉਹ ਨਿਬੜਾਂਗੇ। ਬਿਲਕੁਲ ਜੀ, ਜੇ ਦੁੱਖ ਆ ਤਾਂ ਆਣ ਕੇ ਇੱਥੋਂ ਮੱਛਰ 'ਚ ਬੈਠੇ ਆ, ਮੈਂ ਕਿਉਂ ਨਹੀਂ ਬਹਿ ਗਿਆ ਇੱਥੇ? ਹਾਂ ਸੋਮਵਾਰ ਦਾ ਟਾਈਮ ਦਿੱਤਾ, ਬਹਿਕੇ ਆਪਾਂ ਕਰਦੇ ਹਾਂ, ਥਾਣੇਦਾਰੀ ਇੱਕ ਉਹਦੇ ਨਾਲ ਧੱਕਾ ਹੋਇਆ ਇੱਥੇ, ਸੋਮਵਾਰ ਦਾ ਟਾਈਮ ਲਿਆ ਉਹਨੇ ਕਿ ਆਪਾਂ ਬਹਿਕੇ ਨਿਬੇੜ ਦਿੰਦੇ ਹਾਂ, ਜੇ ਨਹੀਂ ਨਿਬੜਦਾ ਅਗਲੇ ਦੇਖੋ, ਫਿਰ ਤੁਹਾਨੂੰ ਪਤਾ ਜੀ ਥਾਣੇ ਕਚਹਿਰੀ ਕਾਹਦੇ ਵਾਸਤੇ ਬਣੇ ਆ, ਨਿਆਂ ਵਾਸਤੇ ਬਣੇ ਆ ਨਾ। ਬੰਗਲਾ ਟੀਵੀ ਲਈ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਾਡੇ ਪੈਸੇ ਇੱਥੇ ਰੱਖ, ਅਸੀਂ ਨਹੀਂ ਉੱਠਣਾ, ਨਹੀਂ ਉੱਠਣਾ। ਏਜੰਟ ਸੀ ਉਹਨੇ ਮੈਨੂੰ ਵਰਕ ਪਰਮਿਟ ਦੇ ਲਈ ਮੇਰੇ ਕੋਲ 8 ਲੱਖ ਰੁਪਏ ਲੈ ਕੇ, ਅਤੇ ਉਸ ਤੋਂ ਬਾਅਦ ਨਾ ਤਾਂ ਬਾਹਰ ਭੇਜਿਆ ਅਤੇ ਨਾ ਹੀ ਪੈਸੇ ਮੋੜੇ। 18 ਲੱਖ ਰੁਪਇਆ ਭਾਅ ਜੀ ਮੇਰਾ ਵਾ, 7-8 ਲੱਖ ਰੁਪਇਆ ਉਹ ਭਾਅ ਜੀ ਆਖਦੇ ਉਹਨਾਂ ਦਾ ਵਾ, ਬਾਕੀ ਇੰਨਾ ਭਾਅ ਜੀ ਹੋਣਾ ਦੇ ਆ, 5 ਲੱਖ ਰੁਪਇਆ ਇੰਨਾ ਭਾਅ ਜੀ ਹੋਣਾ ਦਾ ਵਾ, ਉਹਦਾ ਵੀਰ ਦਾ ਵੀ ਆ, ਇੱਕ ਇਹਨਾਂ ਵੀਰਾਂ ਦੇ ਵੀ ਆ, ਬਾਕੀ ਹੋਰ ਵੀ ਇੱਥੇ ਬੜੇ ਜਾਣੇ ਹੋ ਕੇ ਗਏ ਨੇ, ਜਿਨ੍ਹਾਂ ਦੇ ਕੋਈ ਦੱਸਦਾ ਮੇਰਾ 44 ਲੱਖ ਆ, ਕੋਈ ਕਹਿੰਦਾ ਮੇਰਾ 60 ਲੱਖ ਆ, ਕੋਈ ਕਹਿੰਦਾ ਮੇਰਾ 25 ਲੱਖ ਆ, ਯਾਨੀ ਕਿ ਜਿੰਨੇ ਕੁ ਸਾਨੂੰ ਇੱਥੇ ਸਵੇਰ ਦੇ ਮਿਲੇ ਜਦੋਂ ਦੇ ਅਸੀਂ ਬੈਠੇ ਹਾਂ, ਕੋਈ ਮੇਰੇ ਹਿਸਾਬ ਨਾਲ 5-6 ਕਰੋੜ ਰੁਪਏ। ਖਬਰ ਹੈ ਅੰਮ੍ਰਿਤਸਰ ਤੋਂ, ਜਿੱਥੋਂ ਦੇ ਰਹਿਣ ਵਾਲੇ ਟਰੈਵਲ ਏਜੰਟ ਉੱਤੇ ਕੁਝ ਨੌਜਵਾਨਾਂ ਵੱਲੋਂ ਠੱਗੀ ਮਾਰਨ ਦੇ ਆਰੋਪ ਲਗਾਏ ਗਏ ਨੇ। ਨੌਜਵਾਨਾਂ ਨੇ ਦੱਸਿਆ ਕਿ ਸਰਬਜੀਤ ਸਿੰਘ ਨਾਮ ਦੇ ਟਰੈਵਲ ਏਜੰਟ ਵੱਲੋਂ ਕੁਝ ਨੌਜਵਾਨਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਹੁਣ ਉਹ ਆਪ ਫਰਾਰ ਹੋ ਗਿਆ। ਦੱਸ ਦਈਏ ਕਿ ਪੀੜਿਤ ਨੌਜਵਾਨਾਂ ਵੱਲੋਂ ਟਰੈਵਲ ਏਜੰਟ ਦੇ ਘਰ ਦੇ ਬਾਹਰ ਤੰਬੂ ਲਗਾ ਕੇ ਪੱਕਾ ਧਰਨਾ ਲਗਾ ਦਿੱਤਾ ਗਿਆ। ਨੌਜਵਾਨਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਵੱਖ ਵੱਖ ਹਿੱਸਿਆਂ ਤੋਂ ਆਏ ਨੇ ਤੇ ਉਹ ਇਸ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਨੇ। ਉਹਨਾਂ ਕਿਹਾ ਕਿ ਨਾ ਤਾਂ ਟਰੈਵਲ ਏਜੰਟ ਨੇ ਉਹਨਾਂ ਨੂੰ ਵੀਜ਼ਾ ਲਗਾ ਕੇ ਦਿੱਤਾ ਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ ਨੇ, ਜਿਸ ਤੋਂ ਬਾਅਦ ਮਜਬੂਰਨ ਉਹਨਾਂ ਵੱਲੋਂ ਹੁਣ ਉਕਤ ਟਰੈਵਲ ਏਜੰਟ ਦੇ ਘਰ ਦੇ ਬਾਹਰ ਧਰਨਾ ਲਗਾਉਣਾ ਪਿਆ। ਬਿਕਰਮਜੀਤ ਸਿੰਘ, ਤਰਨਤਾਰਨ ਰੋਡ, ਅੰਮ੍ਰਿਤਸਰ ਦਾ। ਅੱਜ ਇੱਥੇ ਬੈਠੇ ਹੋ ਪ੍ਰੋਟੈਸਟ ਤੇ ਕੀ ਕਾਰਨ ਕੀ ਹੈ ਪ੍ਰੋਟੈਸਟ? ਇੱਕ ਠੱਗ ਸਰਬਜੀਤ ਸਿੰਘ ਏਜੰਟ ਸੀ ਉਹਨੇ ਮੈਨੂੰ ਵਰਕ ਪਰਮਿਟ ਦੇ ਲਈ ਮੇਰੇ ਕੋਲ 8 ਲੱਖ ਰੁਪਏ ਲੈ ਕੇ, ਅਤੇ ਉਸ ਤੋਂ ਬਾਅਦ ਨਾ ਤਾਂ ਬਾਹਰ ਭੇਜਿਆ ਅਤੇ ਨਾ ਹੀ ਪੈਸੇ ਮੋੜੇ, ਅਤੇ ਉਸ ਤੋਂ ਬਾਅਦ ਇੱਕ ਗੱਡੀ ਜੋ ਕਹਿੰਦਾ ਸੀ ਕਿ ਮੇਰੀ ਆ ਅਤੇ ਲੈ ਜਾ ਮੈਂ ਪੈਸੇ ਜਦੋਂ ਦੇਵਾਂਗਾ ਲੈ ਜੂੰਗਾ, ਉਹ ਵੀ ਚੋਰੀ ਦੀ ਨਿਕਲ ਆਈ, ਅਤੇ ਉਸ ਤੋਂ ਬਾਅਦ ਕੁਛ ਵੀ ਨਹੀਂ ਜੀ, ਹੁਣ ਚੈੱਕ ਹੈਗੇ ਉਹਦੇ ਪੈ ਜੀ, ਅਤੇ ਉਹ ਕਦੀ ਘਰ ਦੇ ਕਹਿੰਦਾ ਮੇਰੇ ਮਾਂ ਪਿਓ ਦੇਣਗੇ, ਮਾਂ ਪਿਓ ਕੋ ਆਏ, ਮਾਂ ਪਿਓ ਕਹਿੰਦੇ ਅਸੀਂ ਬੇਦਖਲ ਕੀਤਾ ਅਤੇ ਹੁਣ ਤਾਂ ਕਰਕੇ ਮਜਬੂਰਨ ਸਾਨੂੰ ਇੱਥੇ ਬਹਿਣਾ ਪਿਆ ਜੀ। ਕਿੰਨੇ ਕੁ ਲੋਕ ਨੇ ਜਿੰਨਾ ਜਿਹੜੇ ਠੱਗੀ ਦੇ ਸ਼ਿਕਾਰ ਹੋਏ ਨੇ? ਆ 5-6 ਵੀਰ ਤੇ ਮੇਰੇ ਨਾਲ ਹੀ ਆ ਜਿਨ੍ਹਾਂ ਦੇ ਪੈਸੇ ਵੱਖ ਵੱਖ ਮੈਨੂੰ ਇੱਥੇ ਆਇਆ ਪਤਾ ਲੱਗਾ ਜੀ, ਅਤੇ ਬਾਕੀ ਇਸ ਤੋਂ ਇਲਾਵਾ ਹੋਰ ਕਾਫੀ ਆ, ਦੱਸਦੇ ਪਿੰਡ ਵਾਲੇ ਵੀ ਕਾਫੀ ਬਹੁਤ ਜ਼ਿਆਦਾ ਵਾ, ਕਰੋੜਾਂ 'ਚ ਹੋਊਗਾ। 5 ਕਰੋੜ ਹਾਂ ਹੋ ਸਕਦੀ, 6-7 ਕਰੋੜ ਹੋ ਸਕਦੀ। ਦਿੱਤੀ FIR ਮੈਂ ਕਮਿਸ਼ਨਰ ਸਾਹਿਬ ਦੇ ਪੇਸ਼ ਹੋਇਆ ਸੀ ਅੱਜ ਤੋਂ 10 ਕੁ ਦਿਨ ਪਹਿਲਾਂ, ਅਤੇ ਉਹਦੀ ਉਹਨਾਂ ਨੇ ਇਨਕੁਆਇਰੀ ਥਾਣਾ ਛਿਆਟਾ ਲਾਈ ਆ ਜੀ, ਉੱਥੇ ਮੈਂ ਗਿਆ ਸੀ, ਉਹ ਕਹਿੰਦੇ ਮੈਂ ਇਨਕੁਆਇਰੀ ਕਰਨ ਡਿਆ ਜੀ, ਹੁਣ ਦੇਖੋ ਅੱਗੇ, ਚੈੱਕ ਵੀ ਲਾਏ ਹੋਏ ਆ ਜੀ। ਹਾਂ ਹਾਂ ਬਿਲਕੁਲ ਬਿਲਕੁਲ, ਅਸੀਂ ਇੱਥੇ ਨਹੀਂ ਤਾਂ ਖੁਦਕੁਸ਼ੀ ਕਰਾਂਗੇ ਜੇ ਨਾ ਸਾਡੇ ਪੈਸੇ ਮੁੜਨਗੇ ਜੀ, ਇੱਥੇ ਹੀ ਅਸੀਂ ਬਵਾਂਗੇ ਜਿੰਨਾ ਚਿਰ ਤੱਕ ਸਾਡੇ ਪੈਸੇ ਨਹੀਂ ਦਿੰਦਾ ਜੀ। ਹਾਂਜੀ ਮਿਹਰਬਾਨੀ। ਪੁਲਿਸ ਦਾ ਇਹੀ ਨਹੀਂ, ਇਨਕੁਆਇਰੀ ਚੱਲ ਰਹੀ ਆ ਜੀ, ਬਸ ਹੋਰ ਕੁਛ ਵੀ ਨਹੀਂ, ਪੁਲਿਸ ਨੇ ਕਿਹਾ ਜੀ ਫਰਾਰ ਆ ਜੀ, ਲੱਭ ਰਹੇ ਹਾਂ, ਇਹੋ ਕਹੀ ਜਾਂਦੇ ਜੀ ਜਦੋਂ ਜਾਈਦਾ। ਅਸੀਂ ਇਹੀ ਉਹਨਾਂ ਦਾ ਰਾਹ ਰੋਕਿਆ ਜੀ, ਬਾਕੀ ਵੇਖੋ ਉਹ ਕਹੀ ਜਾਂਦੇ ਬੇਦਖਲ ਬੇਦਖਲ ਆ ਜੀ, ਉਹ ਆਖੀ ਜਾਂਦਾ ਮੇਰੇ ਮਾਂ ਪਿਓ ਘਰ ਬੈਠੇ ਹੋ, ਤੁਹਾਨੂੰ ਭਾਵੇਂ ਜਿੱਦਾਂ ਮਰਜ਼ੀ ਦੇਣਗੇ, ਇਹ ਕਰਨਗੇ ਉਹ ਕਰਨਗੇ ਜੀ, ਆਪ ਫਰਾਰ ਆ ਜੀ, ਹੁਣ ਸਮਝ ਨਹੀਂ ਲੱਗਦੀ ਕੁਛ ਵੀ। ਨਾ ਜੀ ਨਾ, ਕਦੀ ਕਦੀ ਆ ਮੈਸੇਜ ਮੂਸੇਜ ਮਾੜਾ ਮੋਟਾ ਕਰ ਦੂਗਾ,
ਝੂਠੇ ਲਾਰੇ ਲੂਰੇ ਲਾਦਾ ਔਰ ਗੱਲਬਾਤ ਕੋਈ ਨਹੀਂ ਕਦੀ ਹੋਈ ਜੀ ਸਾਡੀ। ਹਰਭਜਨ ਸਿੰਘ ਸਾਹਿਬ ਜੀ ਕਿੱਥੇ ਦੇ ਰਹਿਣ ਵਾਲੇ? ਨੂਰਪੁਰ ਦਾ ਰਹਿਣ ਵਾਲਾ। ਤੁਹਾਡੇ ਕਿੰਨੇ ਕੁ ਪੈਸੇ ਆ ਜਿਹੜੇ ਤੁਸੀਂ ਇਹਦੇ ਕੋਲ ਲੈਣੇ ਆ ਔਰ ਕੀ ਨਾਮ ਹੈ? ਭਾਜੀ ਮੇਰਾ 18 ਲੱਖ ਰੁਪਈਆ ਜੀ। ਕਿੱਥੇ ਦਾ ਵੀਜ਼ਾ ਲਾਉਣ ਦੀ ਗੱਲ ਕੀਤੀ ਗਈ ਸੀ? ਭਾਜੀ ਇਹਨਾਂ ਕੈਨੇਡਾ ਦਾ ਕਿਹਾ ਸੀ? ਹਾਂਜੀ ਕੈਨੇਡਾ ਦਾ ਕਿਹਾ ਸੀ ਤੇ ਬਾਅਦ ਚ ਮੁੜ ਕੇ ਜਦੋਂ ਇਹਨੇ ਨਕਲੀ ਵੀਜ਼ਾ ਦਿੱਤੇ ਸਾਰਾ ਕੁਝ ਐਰਾ ਵਗੈਰਾ ਦਿੱਤਾ ਵਾ ਤੇ ਬਾਅਦ ਚ ਇਹਨੇ ਸਾਨੂੰ ਗੱਡੀਆਂ ਗਹਿਣੇ ਪਾਤੀਆਂ। ਉਹ ਵੀ ਗੱਡੀਆਂ ਸਾਨੂੰ ਪਤਾ ਲੱਗਾ ਵੀ ਰੈਂਟ ਤੇ ਲਿਆਂਦੀਆਂ, ਉਹਨਾਂ ਦੇ ਜੀਪੀਐਸ ਲੱਗੇ ਅਗਲੇ ਆਣ ਕੇ ਆਪਣੀਆਂ ਗੱਡੀਆਂ ਲੈ ਗਏ। ਅਸੀਂ ਕਿਉਂਕਿ ਪਰਚੇ ਤੋਂ ਡਰਦੇ ਹਾਂ ਵੀ ਕੋਈ ਸਾਡੇ 'ਤੇ ਕੋਈ ਉਲਟ ਕਾਰਵਾਈ ਨਾ ਹੋਵੇ, ਅਸੀਂ ਆਪ ਛੱਡ ਗਏ ਉੱਥੇ ਜਾ ਗੱਡੀਆਂ ਉਹਨਾਂ ਦੀਆਂ। ਜਦੋਂ ਸਾਨੂੰ ਪਤਾ ਲੱਗਾ ਜੋ ਉਹਨਾਂ ਆਣ ਕੇ ਪਹਿਲੀ ਗੱਡੀ ਸਾਡੀ ਚੁੱਕੀ ਹੈ। ਹਾਂਜੀ ਹਾਂਜੀ ਬਿਲਕੁਲ, ਆਹ ਤਿੰਨ ਚਾਰ ਵੀਰ ਤੇ ਹੋਰ ਵੀ ਨਾਲ ਨੇ, ਉਹ ਵੀ ਸਾਨੂੰ ਇੱਥੇ ਐਂ ਪਤਾ ਲੱਗਾ ਸਾਰਿਆਂ ਨੂੰ। ਬਾਕੀ ਹੋਰ ਵੀ ਇੱਥੇ ਬੜੇ ਜਾਣੇ ਹੋ ਕੇ ਗਏ ਨੇ ਜਿਹਨਾਂ ਦੇ ਕੋਈ ਦੱਸਦਾ ਮੇਰਾ 44 ਲੱਖ ਆ, ਕੋਈ ਕਹਿੰਦਾ ਮੇਰਾ 60 ਲੱਖ ਆ, ਕੋਈ ਕਹਿੰਦਾ ਮੇਰਾ 25 ਲੱਖ ਆ। ਯਾਨੀ ਕਿ ਜਿੰਨੇ ਕੁ ਸਾਨੂੰ ਇੱਥੇ ਸਵੇਰ ਦੇ ਮਿਲੇ ਜਦੋਂ ਅਸੀਂ ਬੈਠੇ ਆ, ਕੋਈ ਮੇਰੇ ਹਿਸਾਬ ਨਾਲ 5-6 ਕਰੋੜ ਰੁਪਇਆ ਹੋਣਾ। ਬੈਠਾਂਗੇ ਭਾਜੀ ਬੈਠਾਂਗੇ, ਸਾਨੂੰ ਘਰ ਦੇ ਘਰ ਨਹੀਂ ਵੜਨ ਦੇ। ਉਹਦੇ ਵੀ ਪੈਸੇ ਲਿਖੇ ਉਹ ਜਿੱਥੇ ਤੁਸੀਂ ਦਿੱਤੇ ਸੀ। ਪੁਲਿਸ ਨੂੰ ਕੰਪਲੇਂਟ ਕੀਤੀ ਆ, ਪੁਲਿਸ ਕਾਰਵਾਈ ਕਰ ਰਹੀ ਆ ਤੇ ਬਾਕੀ ਇਹ ਕੀ ਭਗੌੜਾ ਵਾ। ਹਾਂਜੀ ਇੱਥੇ ਪਰਚੇ ਪੁਰਚੇ ਬਹੁਤ ਨੇ। ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਸਰਪੰਚ ਸਾਹਿਬ ਸਾਨੂੰ ਕਹਿੰਦੇ ਵੀ ਚਲੋ ਵੀ ਧਰਨਾ ਨਾ ਲਓ, ਆਪਣਾ ਪ੍ਰੋਟੈਸਟ ਨਾ ਕਰੋ, ਨਹੀਂ ਚੰਗੀ ਲੱਗੀ ਤਾਂ ਪਿੰਡ ਦਾ ਮਾਮਲਾ ਵਾ। ਉਹ ਹੁਣ ਗਏ ਨੇ ਗੱਲ ਕਰਨ ਦੇ ਨੇ ਅੰਦਰ, ਸੋਮਵਾਰ ਦਾ ਟਾਈਮ ਮੰਗਦੇ ਨੇ। ਅਸੀਂ ਕਿਹਾ ਵੀ ਨਹੀਂ ਅਸੀਂ ਸੋਮਵਾਰ ਤੱਕ ਨਹੀਂ ਵੀ ਟਾਈਮ ਦੇ ਸਕਦੇ, ਸਾਨੂੰ ਕੋਈ ਨਾ ਕੋਈ ਹੱਲ ਦੱਸੋ, ਜਾਂ ਸਰਪੰਚ ਸਾਹਿਬ ਨੂੰ ਅਸੀਂ ਕਿਹਾ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਚੁੱਕੋ, ਅਸੀਂ ਹੁਣੇ ਚੱਲ ਜਾਂਦੇ। ਠੀਕ ਹੈ ਨਾ, ਉਹਨਾਂ ਦੇ ਨਾਲ ਗੱਲ ਹੋ ਰਹੀ ਹੈ ਫੋਨ 'ਤੇ ਉਹਦੀ ਅੰਦਰ। ਇਹਦਾ ਮਾਂ ਪਿਓ ਕਹਿੰਦਾ ਅਸੀਂ ਬੇਦਖਲ ਕੀਤਾ, ਕੋਈ ਬੇਦਖਲ ਨਹੀਂ ਹੈ ਭਾਜੀ, ਇਹ ਸਿਰਫ ਇੱਕ ਨਾ ਫੋਰਮੈਲਿਟੀਆਂ ਇਹਨਾਂ ਕੀਤੀਆਂ ਬੇਦਖਲੀ ਦੀਆਂ, ਹੋਰ ਕੁਛ ਨਹੀਂ ਜੇ ਭਾਜੀ। ਇੱਥੇ ਹੀ ਆਉਂਦਾ ਵਾ, ਇੱਥੇ ਹੀ ਸਾਰਾ ਕੁਛ ਰਹਿੰਦਾ ਵਾ ਉਹ, ਅਤੇ ਉਹਦੇ ਸਹੁਰੇ ਸਹੁਰੇ ਮਿਲਦੇ ਨੇ ਸਭ, ਸਾਰੇ ਮਿਲਦੇ, ਤਾਂ ਸਾਂਢੂ ਵੀ ਉਹਦਾ ਵੀ ਰੋਲ ਮੇਨ ਵਿੱਚ। ਹਾਂਜੀ, ਅਤੇ ਹੁਣ ਵੀ ਉਹਦੀ ਫੋਨ 'ਤੇ ਅੰਦਰ ਗੱਲ ਹੋ ਰਹੀ, ਉਹਦੀ ਮਾਂ ਅਸੀਂ ਗਏ ਹਾਂ ਦੀ ਵੀ ਅਸੀਂ ਤਾਂ ਬੇਦਖਲ ਕੀਤਾ ਜਾਂ ਕੁਛ ਆ, ਤਾਂ ਫਿਰ ਗੱਲ ਕਿੱਦਾਂ ਕਰਨ ਦੀ ਉਹਦੇ ਨਾਲ ਫੋਨ 'ਤੇ ਦੱਸੋ। ਟੋਟਲ ਫਿਰ ਉਹ ਜ਼ਿੰਮੇਵਾਰੀ ਕਿੱਦਾਂ ਚੁੱਕਣ ਦਿਆ ਹੁਣ ਸਰਪੰਚ, ਕਿੱਦਾਂ ਆਣ ਕੇ ਗੱਲ ਕਰਨ ਦਿਆ? ਟੋਟਲ 7 ਕਰੋੜ ਰੁਪਏ ਤੁਹਾਡੇ ਖਿਆਲ ਨਾਲ? ਹਾਂ ਹੋਣਾ ਹੀ ਆ, ਜਿੰਨੇ ਕੁ ਆਣ ਕੇ ਵਿਚਾਰੇ ਦੁਖੀ, ਹੋਰ ਵੀ ਸਾਡੇ ਤੋਂ ਤਾਂ ਤਾਂ ਨੇ, ਪਰ ਇਹ ਹੈ ਕਿ ਚਲੋ ਸਾਡੇ ਵਾਸਤੇ ਹੀ ਬੜਾ ਕੁਛ। ਗੱਲਬਾਤ ਕੀਤੀ ਆ, ਉਹ ਕਹਿੰਦੇ ਆ ਵੀ ਜੋ ਬਣਦਾ ਇਹਨਾਂ ਦਾ ਸਾਨੂੰ ਟਾਈਮ ਦਿੱਤਾ ਜਾਵੇ, ਇੱਕ ਮੌਕਾ ਨਾ ਲਿਆ ਮੇਰੇ ਕੋਲ ਸੋਮਵਾਰ ਤੱਕ, ਵੀ ਅਸੀਂ ਵੇਖ ਕੇ ਨਾਲ ਨਿਬੇੜਾਂਗੇ, ਜੇ ਨਹੀਂ ਨਿਬੜਦਾ ਤਾਂ ਉਹ ਵੇਖੋ ਅਗਲਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਅਤੇ ਦੁੱਖ ਇਹਨਾਂ ਦਾ ਮੈਂ ਸੁਣਦਾ, ਦੁੱਖ ਜੇ ਮੈਂ ਉੱਧਰ ਜਾਣਾ, ਉੱਧਰ ਬੀਬੀਆਂ ਰੋਂਦੀਆਂ, ਅਸੀਂ ਵੀ ਬੜੇ ਦੁਖੀ ਹਾਂ, ਅਤੇ ਇਹ ਅੰਦਰ ਸਾਡੇ ਬੀਬੀਆਂ ਬੜੀ ਦੁਖੀ ਆ, ਦੁਖੀ ਦੋਵੇਂ ਘਰ ਹੀ ਆ। ਅਤੇ ਜਿਸ ਬੰਦੇ ਨੇ ਕੰਮ ਕੀਤਾ ਉਹਦੇ ਬੰਦੇ ਨੂੰ ਮੱਥੇ ਲੱਗੇ, ਆਪਣੇ ਗੱਲ ਦੱਸੇ, ਸਾਨੂੰ ਬਾਤ ਦੱਸੇ ਵੀ ਆਹ ਗੱਲਬਾਤ ਆ। ਹੁਣ ਸੋਮਵਾਰ ਦਾ ਮੈਂ ਟਾਈਮ ਲਿਆ ਆ, ਸੋਮਵਾਰ ਬੇਕੀ ਇਹਨਾਂ ਦੀ ਗੱਲਬਾਤ ਕਰਾਂਗੇ, ਜੋ ਜਿੱਦਾਂ ਵੀ ਨਿਬੜੂਗਾ ਉਹ ਨਿਬੜਾਂਗੇ। ਬਿਲਕੁਲ ਜੀ, ਜੇ ਦੁੱਖ ਆ ਤਾਂ ਆਣ ਕੇ ਇੱਥੇ ਮੱਛਰ 'ਚ ਬੈਠੇ ਆ, ਮੈਂ ਕਿਉਂ ਨਹੀਂ ਬਹਿ ਗਿਆ ਇੱਥੇ? ਸੋਮਵਾਰ ਦਾ ਟਾਈਮ ਦਿੱਤਾ, ਬੇਕੇ ਆਪਾਂ ਕਰਦੇ ਆ, ਥਾਣੇਦਾਰੀ ਇੱਕ ਉਹਦੇ ਨਾਲ ਧੱਕਾ ਹੋਇਆ ਇੱਥੇ, ਸੋਮਵਾਰ ਦਾ ਟਾਈਮ ਲਿਆ ਉਹਨੇ ਕਿ ਆਪਾਂ ਬੇਕੇ ਨਿਬੇੜ ਦਿੰਦੇ ਹਾਂ, ਜੇ ਨਹੀਂ ਨਿਬੜਦਾ ਅਗਲੇ ਦੇ ਵੇਖੋ, ਫਿਰ ਤੁਹਾਨੂੰ ਪਤਾ ਜੀ ਥਾਣੇ ਕਚਹਿਰੀਆਂ ਕਾਹਦੇ ਵਾਸਤੇ ਬਣੇ ਆ, ਨਿਆਂ ਵਾਸਤੇ ਬਣੇ ਆ ਨਾ।